हाँ जी सत श्रीकाल जी सारों तो लो जी स्वागत है जी एक नवे ब्लॉग के ब्लॉग की शुरुआत आप करते हुए अपने DSLR तो जी सैटिंग है वह मैं ऑटो से रखी हुई है ठीक है जिहड़ा मैनुअली कुछ भी सैट नहीं किया मैं जे धुप घटती वधदी है तो ऑटोमैटिक आपके सामने एडजस्ट करूँगा ठीक है जी क्योंकि जो आप अंदर शूट करते हैं लाइट के उदों तो एक थान पर कैमरा स्टेबल हों लाइट आपको पता इतने नहीं पै रही है तो उत्थे तो आप मैनुअली सैट कर लेने वीडियो की क्वालिटी जी है पर जो आप आउटडोर बाहर ब्लॉगिंग करनी है ठीक है इदा का जिमें हूँ इतने नहीं पता भी कि मैं इधर न करना इधरों धुप ज़्यादा आ जानी है ठीक है तो मैं बैक कर लाँगा तो नेरा हो जूगा इस करके आप मैनुअली चेंज नहीं कर सकते फिर इनकी ISO या शटर स्पीड वगैरह इस करके जो एवं बाहर ब्लॉगिंग करनी होंगी उदों आप कैमरा ऑटो पर रखना पैंता फिर कैमरा आपके हिसाब न आपे एडजस्ट कर लेंदा सारा कुछ ठीक है फिलहाल इतने बाहर हाँ मैं ठीक है घर तो बहर शूट करता पाया वा मैं तो क्योंकि अंदर अपने सैटअप च मिस्त्री लगे हैं तो फिलहाल टाइम हो गया जे लगभग चल तुहानू तो वेखना नहीं बाकी मैं दस देना 11 बज गया ठीक है सवेर का मैं ब्लॉग स्टार्ट नहीं किया हूँ स्टार्ट कर दिया वा तो क्योंकि एक तो सवेर का एडिटिंग कर दिया मैं रात एडिटिंग की नहीं ब्लॉग की सवेरे फिर एडिटिंग करके अपलोड किया थंबनेल वगैरह ला के रखे बस पब्लिक करना हूँ 12:30 पब्लिक कर देंगे वा तो मिस्त्री लगे हुए ने अंदर अपने सैटअप च ही ठीक है सैटअप का जोड़ा काम है मैं कहा कि अज सारा काम नबेड़ दो ताकि कल मैं काम शुरू कर सकता नवे प्रोजेक्ट्स से अपने तो पुराना जिमें ट्राली है उन्होंने भी रंग रूंग करना है जी तो बस वो मिस्त्री लगे हुए ने अंदर ही तो मैं सोचा चलो बाहर जाके आप आउटडोर चाले तो कैमरे तो ब्लॉगिंग कर लेने ठीक है तो पता लग जू क्वालिटी का पिछले दो ब्लॉग कैमरे तो ही शूट किए ही पर उन्हें मैं थोड़ा जहा फिल्टर वगैरह लाए थे इस करके कलर उत्ते थले हो गया सीगा। पर आ जिदा मैं ओरिजिनल एम ही रखूँगा ठीक है कोई फिल्टर नहीं लाना तुम्हें ओरिजिनल पता लग जूगा कि आउटडोर च अपने 200D Mark II तो कि आँदी है वीडियो क्वालिटी ऑटो मोड च ठीक है मैनुअल नहीं गा ऑटो से मैं शूट करता पाया वा तो अज अपने कोम दो तीन होर भी ने जिदा कि एक तो बुलट की आप चेंज करनी है तार ब्रेक वाली तो वो वेखांगे हुण ठंडा होगा शाम को चेंज करते हैं तो फिलहाल तो उत्ते सैटअप से काम करते हैं आप ठीक है अज मिस्त्री नूं कह के काम नबेड़ देना किसी भी तरह ताकि आप कल तो काम शुरू कर सकी अंदर बस हुण मैं चलदा उत्ते ठीक है मिस्त्री कोल काम कुम कराउंदे आ तो मैं जिहड़ा ब्लॉग आ फिर शाम को कंटिन्यू करदा आ विच वेखांगा मैं जे शूट लैने होए तो तुहानूं भी विखा दांगा ठीक है मेनली आप बुलट ते तार तूर चेंज करते हैं अज ठीक है शाम तक जे काम निबड़ गया अपने अंदरले सैटअप का तो साफ सफाई करके तो रात ही मैं फिर ट्राली तो काम स्टार्ट करता हाँ बाकी अगे जिमें भी होगा तुम्हें पता लग जूगा उस तो अलावा शाम को शूटिंग करनी है मेन जो अज का अपना काम है वो आई है आप करनी शूटिंग तो मेरी सलाह सवराज पिछे अज कंप्यूटर किराया पाने काफ़ी टाइम का नहीं पाया तो हजे थान तो वैसे पूरा बनया नहीं गा पर अपने को एक लोकेशन हैगी है शूट करने वास्ते उत्ते ही तो शाम को ट्राई करता वा मैं सवराज पिछे आप पाने कंप्यूटर किराया तो उनकी फिर शूटिंग करते हैं चलो फिलहाल मैं अंदर चलता वा ठीक है तो काम कराने उस तो बाद फिर तुम मिलदा तो हूँ जिमें भी मैं जिमें लोकेशन चेंज कराँगा उस हिसाब न जी लाइट है कैमरा ऑटोमैटिक चेंज करूँगा हालांकि थोड़ा जहा स्लो है इन्नी जल्दी नहीं चेंज करता जिमें मैं आपको एकदम नेरे च आ गया वा तो फिलहाल वेखो हौली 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 जिहड़ा ये करता है ठीक है यानी कि इन्ना ज़्यादा फास्ट नहीं गा पर फिर भी काफ़ी वधिया जिहड़ा ये क्वालिटी दे देंदा ऑटो ते भी तो चलो फिलहाल चलते हैं आप अर्जन तुसीं वेख लो इहदा सलेंसर भी आपां करना सच सैट है जे ठीक है काफ़ी उच्चा है इहनूं सैट करदे आं ते नट वगैरह लियाउणे जैलां मत गए तो वह भी लैके आवांगे तो उस तो इलावा आपां कैमरे वास्ते वाइड एंगल लैंस लैके आउणा हुण क्योंकि पहला मेरी सलाह नहीं सी कि कैमरे तो ब्लॉगिंग करन दी पर हुण मेरी सलाह बन रही है कि आपां ब्लॉगिंग एक बार कैमरे तो स्टार्ट करते हैं उहदे वास्ते वाइड एंगल लैंस चाहिए ठीक है नॉर्मली जिवें मैं इत्थे कैमरा फड़िया होया तो कैमरा इत्थे रहूगा अपना वाइड एंगल इन्ना वाइड हो जूगा ठीक है यानी कि मैं जो इतों फटता इतों मेरे तो शूटिंग नहीं होंगी क्योंकि कैमरा बहुत दूर हो जाता हाथ थक जाता है वाइड एंगल लैंस नाल ईजी हो जू ब्लॉगिंग करनी थोड़ी जी तो इस करके वाइड एंगल लैंस लियावांगे बुलट अपना इतने खड़ा होया आ रहा ठीक है तो इन बहर कढ़ते हैं जो तो छां होगी बहर वो तो फिर चेंज करते हैं जी तार तो फिलहाल चलो कैमरा मैं रखता वा तो उसते चलते हैं कम कुम कराने हूँ स्पैशल दिहाड़ी आ हूँ जे संस्कार सीनियर सैकेंडरी स्कूल चो इंपोर्ट किया स्पैशल वीजे ते आया वर्क परमिट ते आया कर कर लच्छा ना कर जिहड़ा काम आ क्या कर लै ला मिस्त्री मसला आ गया जी मसला पहुंच गया जी अच्छा उन्हें समझा मेज है
ਮਿਸਤਰੀ ਮਸਲਾ ਰੈਡੀ ਹੈ, ਦਿਹਾੜੀਆ ਵੀ ਕੰਮ ਤੇ ਲੱਗਾ ਹੋਇਆ ਪੂਰਾ ਜੋਰਾਂ ਸ਼ੋਰਾਂ ਨਾਲ। ਇੱਥੇ ਨੀ ਲੋੜ ਪਰ ਤੂੰ ਗੁੱਠ ਸਾਫ਼ ਕਰ ਪਰਲੀ। ਲੋ ਮਿੱਤਰੋ ਲਾਲਾ ਪਾ ਗਿਆ ਵਾਪਸ ਅਤੇ ਮੈਂ ਕੰਮ ਕਰਨ ਲੱਗਾ ਸੀ ਬੁਲਟ 'ਤੇ ਥੋੜ੍ਹਾ ਜਿਹਾ, ਜਿੱਦਾਂ ਕੱਲ੍ਹ ਆਪਾਂ ਤਾਰ ਲੈ ਗਏ ਸੀ ਇਹਦੀ ਬ੍ਰੇਕ ਵਾਲੀ, ਅਤੇ ਇੱਕ ਤਾਂ ਉਹ ਚੇਂਜ ਕਰਨੀ ਹੈ ਕਿਉਂਕਿ ਮਿਸਤਰੀ ਰੋਡ ਰੈਡ ਕਰ ਦੇਣ, ਉਸ ਤੋਂ ਬਾਅਦ ਵੀ ਜਿਵੇਂ ਘੰਟਾ ਇੱਕ ਰੈਸਟ ਹੋਊਗਾ, ਫਿਰ ਮੈਂ ਸੋਚਿਆ ਆਪਾਂ ਉਨ੍ਹਾਂ ਚਿਰ ਮੋਟਰਸਾਈਕਲ 'ਤੇ ਕੰਮ ਕਰ ਲੈਂਦੇ ਹਾਂ। ਅਤੇ ਸਮਾਨ ਮੈਂ ਸਾਰਾ ਲੈ ਆ ਰਿਹਾ, ਸਟੈਂਡ ਵਗੈਰਾ ਫਿੱਟ ਕਰ ਲਿਆ ਮੈਂ, ਅਤੇ ਛੇਤੀ ਛੇਤੀ ਆਪਾਂ ਇਹਦੇ 'ਤੇ ਕੰਮ ਕਰਦੇ ਹਾਂ। ਜਿਹੜਾ ਜਿਵੇਂ ਇੱਕ ਤਾਂ ਤਾਰ ਬਦਲਣੀ ਹੈ, ਇੱਕ ਇਹਦੀ LEDs ਤੋਂ ਰਿਲੇਟਡ ਥੋੜ੍ਹਾ ਜਿਹਾ ਚੇਂਜਸ ਕਰਨੇ ਆ, ਤੁਹਾਨੂੰ ਮੈਂ ਇੱਕ ਵਾਰੀ ਦੱਸ ਦੇਣਾ। ਅਤੇ ਇੱਕ ਤਾਂ ਮੇਨਲੀ ਆਪਾਂ ਸਾਰੀ ਤਾਰ ਹੀ ਚੇਂਜ ਕਰਨੀ ਹੈ, ਆਹ ਜਿਹੜੀ ਹੈ ਠੀਕ ਹੈ ਪੂਰੀ ਚੇਂਜ ਹੋਊਗੀ ਇੱਥੋਂ ਤੱਕ, ਆਹ ਵੇਖੋ ਠੀਕ ਹੈ ਟੁੱਟ ਗਈ ਇੱਥੋਂ, ਇਹ ਨਿਕਲ ਕੇ ਉਹ ਨਵੀਂ ਤਾਰ ਆਪਣੇ ਕੋਲ ਹੈਗੀ ਆਪਾਂ ਉਹ ਪਾ ਦੇਣੀ ਹੈ। ਉਸ ਤੋਂ ਇਲਾਵਾ ਆਹ ਇਹਦੇ ਨਾਲ ਜਿਹੜੀ ਵਾਇਰਿੰਗ ਕੀਤੀ ਹੋਈ ਹੈ ਆਪਾਂ ਇਹਦੀਆਂ LEDs ਵਾਸਤੇ, ਇੱਕ ਇੱਥੇ ਇੱਕ ਇਹਦੇ ਵਿੱਚ ਲੱਗੀ ਹੋਈ ਹੈ ਥੱਲੇ, ਜਿਹੜੀ ਇਹਦੇ ਵਿੱਚ ਲੱਗੀ ਉਹ ਆਪਾਂ ਪੱਟ ਦੇਣੀ ਹੈ ਕਿਉਂਕਿ ਉਹ ਲਾਈਟ ਦਾ ਕੋਈ ਫਾਇਦਾ ਨਹੀਂ ਹੈ, ਪਤਾ ਹੀ ਨਹੀਂ ਲੱਗਦਾ ਵੀ ਜਗਦੀ ਹੈ ਲੱਗੀ ਹੈ, ਇਸ ਕਰਕੇ ਉਹ ਐਕਸਟਰਾ ਉਹ ਪੱਟ ਦਾਂਗੇ, ਉਹ ਪੱਟ ਕੇ ਆਪਾਂ ਇੱਥੇ ਲਾਵਾਂਗੇ ਠੀਕ ਹੈ ਇੰਜਨ ਦੇ ਥੱਲੇ। ਉਸ ਤੋਂ ਇਲਾਵਾ ਇੱਕ ਹੋਰ LED ਕਾਫੀ ਟਾਈਮ ਦੀ ਮੇਰੇ ਕੋਲ ਪਈ ਸੀ, ਮੈਂ ਲੈ ਕੇ ਆਇਆ ਸੀਗਾ ਅਤੇ ਮੈਂ ਸੋਚਿਆ ਚਲੋ ਇਹ ਵੀ ਨਾਲ ਐਡ ਕਰ ਦਿੰਦੇ ਹਾਂ, ਅਤੇ ਬਾਕੀ ਚਲੋ ਲਾ ਕੇ ਵੇਹਦੇ ਹਾਂ ਫਿਰ ਪਤਾ ਲੱਗੂਗਾ ਕਿੱਦਾਂ ਦੀ ਚੱਲਦੀ ਹੈ। ਅਤੇ ਲਾਲ ਤਾਂ ਮੈਂ ਕਿਤੇ ਸੋਚਿਆ ਨਹੀਂ ਇੱਕ ਥਾਂ ਵੀ ਕਿੱਥੇ ਲਾਉਣੀ ਹੈ, ਮੇਰੀ ਸਲਾਹ ਹੀ ਇਸ ਥਾਂ ਦੇ ਉੱਤੇ ਲਾਉਣ ਦੀ, ਪਰ ਇੱਥੇ ਮਿੱਟੀ ਬਹੁਤ ਜ਼ਿਆਦਾ ਪੈਂਦੀ ਹੈ, ਫਿਰ ਵੇਖਾਂਗੇ ਇੱਥੇ ਲਾ ਦਾਂਗੇ ਜਾਂ ਕੋਈ ਹੋਰ ਜਗ੍ਹਾ ਲੱਭਦਾਂ, ਇੱਦਾਂ ਹੋ ਸਕਦਾ ਇੱਥੇ ਮੈਂ ਲਾ ਦਾਂ, ਅਤੇ ਬਾਕੀ ਵੇਖੋ ਜੇ ਸੋਚਦੇ ਹਾਂ ਕਿੱਥੇ ਲਾਉਣੀ ਹੈ। ਫਿਲਹਾਲ ਪਹਿਲਾਂ ਮੈਂ ਆਹ ਕੰਮ ਨਿਬੇੜ ਲਾਂ ਦਵਾ ਦਿਓ ਸਾਰਾ ਠੀਕ ਹੈ ਜੀ। ਲਓ ਵੀ ਮਿੱਤਰੋ ਲਗਭਗ ਇੱਕ ਡੇਢ ਘੰਟਾ ਖਪਣ ਤੋਂ ਬਾਅਦ ਫਾਈਨਲੀ ਆਪਾਂ ਬੁਲਟ ਰੈਡੀ ਕਰ ਲਿਆ ਠੀਕ ਹੈ। ਬਸ ਵਾਇਰਿੰਗ ਵੂਇਰਿੰਗ ਜਸਟ ਹੁਣ ਜੇ ਕਰਕੇ ਮੈਂ ਹਟਿਆ ਵਾਂ, ਅਤੇ ਵਾਇਰਿੰਗ ਵਾਲਾ ਡੱਬਾ ਵੀ ਕਰ ਦਿੰਦੇ ਆਪਾਂ ਬੰਦ ਠੀਕ ਹੈ। ਅਤੇ ਉਸ ਤੋਂ ਇਲਾਵਾ ਬ੍ਰੇਕ ਵੀ ਸੈੱਟ ਆ, ਹੁਣ ਤਾਰ ਪਾਤੀ ਹੈ ਨਵੀਂ ਆਪਾਂ। ਉਸ ਤੋਂ ਇਲਾਵਾ ਦੋ ਚੇਂਜਿਸ ਕੀਤੇ ਆਪਾਂ ਇਹਦੇ ਵਿੱਚ, ਇੱਕ ਤਾਂ ਵੇਖੋ ਇੱਥੇ ਇੱਕ ਲਾਈਟ ਲਾਈ ਹੈ, ਅਤੇ ਇੱਕ ਇਹਦੇ ਵਿੱਚ ਲਾਈਟ ਇੱਕ ਥਾਂ ਹੋਰ 'ਤੇ ਲਾਈ ਹੈ ਪਰ ਉਹ ਹਜੇ ਨਹੀਂ ਤੁਹਾਨੂੰ ਵੇਖਣ ਦੀ, ਅਤੇ ਆਪਾਂ ਲਾਈਟ ਜਗਾਉਂਦੇ ਹਾਂ ਉਸ ਤੋਂ ਬਾਅਦ ਤੁਹਾਨੂੰ ਵੇਖੂਗੀ ਠੀਕ ਹੈ। ਅਤੇ ਆਹ ਵੇਖੋ ਜੀ ਜਿਹੜੀ ਲਾਈਟ ਇੱਥੇ ਮਗਰਾੜ ਦੇ ਥੱਲੇ ਸੀ ਨਾ, ਕਿਉਂਕਿ ਇੱਕ ਤਾਂ ਜਦੋਂ ਟਾਇਰ ਚੱਲਦਾ ਸਾਰੀ ਮਿੱਟੀ ਮਗਰਾੜ 'ਚ ਇਕੱਠੀ ਹੋ ਜਾਂਦੀ ਹੈ ਅਤੇ ਮਿੱਟੀ ਇਹਦੇ ਅੱਗੇ ਲੱਗ ਜਾਂਦੀ ਹੈ ਅਤੇ ਲਾਈਟ ਬਿਲਕੁਲ ਹੀ ਨਹੀਂ ਜਗਦੀ। ਵੈਸੇ ਵੀ ਮਗਰਾੜ ਦੇ ਵਿੱਚ ਲਾਈਟ ਲਾਈ ਸੀ ਆਪਾਂ ਉਹ ਜਮਾਂ ਹੀ ਨਹੀਂ ਸੀ ਜਗਦੀ ਪਈ, ਇਸ ਕਰਕੇ ਉਹ ਲਾਈਟ ਲਾ ਕੇ ਮੈਂ ਇੱਥੇ ਲਾਤੀ ਇੰਜਨ ਦੇ ਹੈੱਡ ਦੇ ਉੱਤੇ, ਅਤੇ ਇੱਕ ਲਾਈਟ ਇੱਥੇ ਲਾਈ ਹੋਈ ਹੈ ਠੀਕ ਹੈ। ਲਾਈਟ ਵੈਸੇ ਤਾਂ ਫਰੰਟ ਤੋਂ ਵੇਖਣ 'ਚ ਸੋਹਣੀ ਲੱਗੂਗੀ ਰਾਤ ਨੂੰ ਠੀਕ ਹੈ, ਦਿਨ 'ਚ ਤਾਂ ਤੁਸੀਂ ਵੇਖ ਲਓ ਕਿੰਨੀ ਕੁ ਜਗਨ ਦੀ ਹੈ, ਅਤੇ ਬਾਕੀ ਜਦੋਂ ਰਾਤ ਨੂੰ ਜਗੂਗੀ ਉਦੋਂ ਹੋਰ ਸੋਹਣੀ ਲੱਗੂਗੀ। ਅਤੇ ਇਹਦਾ ਜਿਹੜਾ ਸੈਕਿੰਡ ਮੋਡ ਹੈ ਆਹ ਵੇਖੋ, ਫਸਟ ਮੋਡ ਦੇ ਵਿੱਚ ਤਾਂ ਕਾਫੀ ਸਾਰੇ ਇਹਦੇ 'ਚ ਮੋਡ ਨੇ, 3-4 ਨੇ ਠੀਕ ਹੈ, ਅਤੇ ਜਿਹੜਾ ਸੈਕਿੰਡ ਮੋਡ ਹੈ ਉਹਦੇ ਵਿੱਚ ਬਸ ਇੱਦਾਂ ਇੱਦਾਂ ਇਹਨੇ ਜਗਦੇ ਰਹਿਣਾ ਪਰਮਾਨੈਂਟ ਹੀ ਠੀਕ ਹੈ। ਉਹਦੇ ਵਿੱਚ ਆਹ ਵੀ ਆਪਣੀ ਵਾਈਟ ਪਰਮਾਨੈਂਟ ਜਗਣੀ ਆ, ਥੱਲੜੀਆਂ ਵੀ, ਅਤੇ ਆਹ ਵੀ ਇੱਦਾਂ ਇੱਦਾਂ ਬਲਿੰਕ ਕਰਦੀ ਰਹੂਗੀ। ਬਸ ਆਹ ਦੋ ਮੋਡ ਨੇ ਇਹਦੇ ਵਿੱਚ, ਬਸ ਵਾਇਰਿੰਗ ਹੋ ਗਈ ਹੈ ਕੰਪਲੀਟ ਆ, ਓਕੇ ਆ ਸਾਰਾ ਆਪਣਾ ਠੀਕ ਹੈ। ਇਹਨੂੰ ਕਰ ਦਿੰਦੇ ਆਪਾਂ ਬੰਦ ਕਿਉਂਕਿ ਇਹਦੇ ਵਿੱਚ ਬੈਟਰੀ ਠੀਕ ਠਾਕ ਜੀ ਹੈ, ਨਵੀਂ ਨਹੀਂ ਗੀ ਇਹਦੇ ਨਾਲ ਦੀ ਹੋਈ ਹੈ, ਫਿਰ ਉਹ ਸਕਦਾ ਛੇਤੀ ਆਪਾਂ ਨੂੰ ਬੈਟਰੀ ਚੇਂਜ ਕਰਨੀ ਪੈ ਜੇ ਠੀਕ ਹੈ। ਇਹ ਕੰਮ ਹੋ ਚੁੱਕਿਆ, ਬਾਕੀ ਵੇਖਾਂਗਾ ਮੈਂ ਰਾਤ ਦੀਆਂ ਇੱਕ ਦੋ ਕਲਿੱਪਾਂ ਵਿੱਚ ਪਾ ਦਾਂਗਾ, ਤੁਹਾਨੂੰ ਪਤਾ ਲੱਗ ਜੂ ਕਿੱਦਾਂ ਦਾ ਲੱਗਦਾ ਮੋਟਰਸਾਈਕਲ ਠੀਕ ਹੈ ਜੀ। ਲਓ ਮਿੱਤਰੋ ਫਿਲਹਾਲ ਆਪਾਂ ਕਰਦੇ ਹਾਂ ਸ਼ੂਟਿੰਗ ਆਪਣੇ ਟਰੈਕਟਰ ਦੀ, ਅਤੇ ਸਵਰਾਜ ਦੇ ਪਿੱਛੇ ਆਪਾਂ ਪਾਵਾਂਗੇ ਆਪਣਾ ਕੰਪਿਊਟਰ ਕਿਰਾਇਆ। ਕੈਮਰਾ ਮੈਂ ਲੈ ਆਇਆ ਵਲੋਗਿੰਗ ਕੈਮਰੇ ਤੋਂ, ਇਸ ਕਰਕੇ ਨਹੀਂ ਕਰਦਾ ਕਿਉਂਕਿ ਹੁਣ ਸ਼ੂਟਿੰਗ ਆਪਾਂ ਕੈਮਰੇ ਤੋਂ ਕਰਨੀ ਹੈ। ਅਤੇ ਟਰੈਕਟਰ ਇੱਥੇ ਆ, ਪਰ ਉਹਦੀ ਬੈਟਰੀ ਇੱਥੇ ਆ, ਮੈਂ ਚਾਰਜ ਲਾਈ ਸੀਗੀ ਸਵਰਾਜ ਚੱਕ ਬੈਟਰੀ ਪਾਉਣ ਦੇ 'ਚ, ਅਤੇ ਸਵਰਾਜ ਦਾ ਰਿਮੋਟ ਵੇਖ ਚੁੱਕਿਆ ਆਈ ਥਿੰਕ, ਹੈਗਾ ਇਹਦੇ 'ਚ ਬੈਟਰੀ ਹੈਗੀ ਰਿਮੋਟ 'ਚ ਹੈਗੀ ਹੈ ਨਾ, ਹੈਗੀ ਹੈ ਚੱਕ ਬਾਹਰ ਲੈ ਚੱਲ, ਮੈਂ ਕੈਮਰਾ ਲੈ ਕੇ ਆਉਂਦਾ, ਅਤੇ ਉਸ ਤੋਂ ਇਲਾਵਾ ਸਟੈਂਡ ਲੈ ਕੇ ਆਉਂਦਾ। ਚਲੋ ਮਿੱਤਰੋ ਵੈਸੇ ਤਾਂ ਕੋਈ ਲੋਕੇਸ਼ਨ ਹੈ ਨਹੀਂ ਗੀ ਸ਼ੂਟ ਕਰਨ ਦੀ ਆਪਣੇ ਕੋਲ, ਕਿ ਲੋਕੇਸ਼ਨ ਹੈ ਮਤਲਬ ਵੀ ਆਪਾਂ ਜਿਹੜੀ ਲੋਕੇਸ਼ਨ ਇੱਥੇ ਬਣਾਉਣੀ ਹੈ ਸ਼ੂਟਿੰਗ ਵਾਸਤੇ ਉਹ ਤਾਂ ਹਜੇ ਤਿਆਰ ਨਹੀਂ ਗੀ ਆਪਣੇ ਕੋਲ, ਪਰ ਨਾ ਇੱਥੇ ਇੱਕ ਜਿੱਥੇ ਆਪਾਂ ਜੀਪ ਦੀ ਵੀਡੀਓ ਸ਼ੂਟ ਕੀਤੀ ਸੀ ਇੱਥੇ ਟਿੱਬੇ ਜੇ ਹੈਗੇ ਨੇ, ਮੈਂ ਸੋਚਿਆ ਚੱਲ ਕੁਛ ਤਾਂ ਵੀਡੀਓ ਸ਼ੂਟ ਕਰੀਏ ਕਿਉਂਕਿ ਕਾਫੀ ਟਾਈਮ ਹੋ ਗਿਆ ਆਪਾਂ ਸ਼ੂਟ ਨਹੀਂ ਕੀਤੀ ਸਵਰਾਜ ਦੀ ਕੋਈ ਵੀ ਵੀਡੀਓ, ਕੰਪਿਊਟਰ ਕਿਰਾਇਆ ਬਣਾਇਆ ਨੂੰ ਕਾਫੀ ਟਾਈਮ ਹੋ ਗਿਆ, ਅਤੇ ਇਸ ਕਰਕੇ ਹੁਣ ਇੱਥੇ ਸ਼ੂਟ ਕਰਦੇ ਹਾਂ।
ਲੋ ਫਿਲਹਾਲ ਸ਼ੂਟਿੰਗ ਕਰਨ ਦਾ ਆ ਤੇ ਟਰੈਕਟਰ ਹੋ ਰਿਹਾ ਮਗਰ ਉਹ ਖੜਾ ਤੇ ਰਿਮੋਟ ਚ ਮੈਂ ਵੀ ਥੋੜੇ ਸੈੱਲ ਦੀ ਪ੍ਰੋਬਲਮ ਹੈ ਸੈੱਲ ਡਾਊਨ ਹੈ ਸ਼ਾਇਦ ਤੱਕ ਗੋਪੀ ਗਿਆ ਹੋਇਆ ਸੈੱਲ ਚੇਂਜ ਕਰਨ ਤੇ ਹੁਣੇ ਆ ਜਾਂਦਾ ਉਹ ਤੇ ਉਸ ਤੋਂ ਬਾਅਦ ਫਿਰ ਕੰਟੀਨਿਊ ਕਰਦੇ ਆ ਫਿਲਹਾਲ ਅਜੇ ਪਹਿਲੇ ਇੱਕ ਹੀ ਸ਼ੂਟ ਲਿਆ ਹੀ ਸੀਗਾ ਤੇ ਉਦੋਂ ਬਾਅਦ ਪਤਾ ਨਹੀਂ ਕੀ ਦਿੱਕਤ ਹੋਈ ਰਿਮੋਟ ਔਨ ਆਫ ਹੋਣ ਲੱਗ ਪਿਆ ਤੇ ਮੈਨੂੰ ਇਹੀ ਲੱਗਾ ਕਿ ਸੈੱਲ ਡਾਊਨ ਹੈ ਇਸ ਕਰਕੇ ਮੈਂ ਉਹਨੂੰ ਭੇਜਿਆ ਹੋਇਆ ਸੈੱਲ ਲਿਆਉਣ ਵਾਸਤੇ ਅਤੇ ਆ ਜਾਂਦਾ ਉਹ ਸੈੱਲ ਲੈ ਕੇ ਅਤੇ ਸੈੱਲ ਪਾਉਂਦੇ ਹਾਂ ਫਿਰ ਸ਼ੂਟਿੰਗ ਕਰਦੇ ਹਾਂ ਕੰਟੀਨਿਊ ਅਤੇ ਜਿੱਥੋਂ ਤੱਕ ਮੈਨੂੰ ਲੱਗਦਾ ਟਰੈਕਟਰ ਅਤੇ ਆਪਣਾ ਕੰਪਿਊਟਰ ਕਿਰਾਇਆ ਕਾਮਯਾਬ ਨਹੀਂ ਗਾ ਕਿਉਂਕਿ ਟਰੈਕਟਰ ਦੀ ਸਪੀਡ ਬਹੁਤ ਜ਼ਿਆਦਾ ਘੱਟ ਹੈ ਇਹ ਲੋ ਆਰ ਪੀ ਐੱਮ ਅਤੇ ਟੋਰਕ ਜ਼ਿਆਦਾ ਇਹਦੇ 'ਚ ਅਤੇ ਇਸ ਕਰਕੇ ਨਾ ਇਹ ਟਰੈਕਟਰ ਕਾਮਯਾਬ ਨਹੀਂ ਗਾ ਰੂਟਾਵੀਟਰ ਆਪਣੇ ਕੰਪਿਊਟਰ ਕਿਰਾਏ 'ਤੇ ਅਤੇ ਮੈਂ ਟਰਾਈ ਕਰਦਾ ਵਾਂ ਕਿ ਕੰਪਿਊਟਰ ਕਿਰਾਏ ਨੂੰ ਨਾ ਆਪਣੇ ਜੋਂਡੀਅਰ ਨਾਲ ਕਨੈਕਟ ਕਰਾਂਗੇ ਯਾਨੀ ਕਿ ਉਹਦੇ ਲਈ ਆਪਾਂ ਨੂੰ ਕੰਪਿਊਟਰ ਕਿਰਾਏ 'ਚ ਸਰਵੋ ਸਿਸਟਮ ਲਾਉਣਾ ਪਊਗਾ ਅਤੇ ਉਹ ਬਹੁਤ ਜਲਦੀ ਮੈਂ ਕਰਦਾ ਫਿਲਹਾਲ ਉਹ ਲੈ ਕੇ ਆ ਗਿਆ ਰਿਮੋਟ ਮੇ ਵੀ ਚੱਲਣ ਦਿਆ ਹੁਣ ਠੀਕ ਹੈ ਅਤੇ ਕਰਦੇ ਹਾਂ ਅੱਗੇ ਕੰਟੀਨਿਊ ਅਤੇ ਉਸ ਤੋਂ ਬਾਅਦ ਫਿਰ ਮਿਲਦੇ ਹਾਂ ਆਪਾਂ ਮਿੱਤਰੋ ਫਾਈਨਲੀ ਟਾਈਮ ਹੋ ਗਿਆ ਜੇ 5:30 ਵੈਸੇ ਤਾਂ ਛੇਤੀ ਕੰਮ ਨਿਬੜ ਗਿਆ ਮੈਨੂੰ ਉਮੀਦ ਸੀ ਕਿ 6 ਵਜੇ ਤੱਕ ਸ਼ੂਟਿੰਗ ਕੰਪਲੀਟ ਹੋਊਗੀ ਪਰ 5:30 ਵਜੇ ਤੱਕ ਸ਼ੂਟਿੰਗ ਕੰਪਲੀਟ ਹੋ ਚੁੱਕੀ ਹੈ ਕਿ ਚਲੋ ਵੀਡੀਓ ਤੁਹਾਨੂੰ ਪਤਾ ਲੱਗ ਜੂਗਾ ਮੈਂ ਛੇਤੀ ਅਪਲੋਡ ਕਰਦਾ ਦੋ ਕੁ ਦਿਨਾਂ ਦੇ ਵਿੱਚ ਅਪਲੋਡ ਕਰ ਦੂੰਗਾ ਮੈਂ ਐਡਿਟ ਕਰਕੇ ਠੀਕ ਹੈ ਚਲੋ ਫਿਲਹਾਲ ਹੋਰ ਤਾਂ ਹੁਣ ਕੁਛ ਨਹੀਂ ਗਾ ਆ ਚੱਕਦੇ ਹਾਂ ਸਮਾਨ ਟਰੈਕਟਰ ਅੰਦਰ ਲੈ ਜੂਗਾ ਇਹ ਅਤੇ ਅੰਦਰ ਦਾ ਤੁਹਾਨੂੰ ਮੈਂ ਵਿਖਾਉਣ ਦਿਆਂ ਵਾਂ ਕੰਮ ਕਿੱਦਾਂ ਚੱਲਦਾ ਪਿਆ ਅੱਜ ਹੁਣ ਸਾਰੇ ਰਾਤ 'ਚ ਮੈਂ ਵੀ ਸੁੱਕ ਜੂਗਾ ਉਹ ਅਤੇ ਸਵੇਰੇ ਆਪਾਂ ਸਾਰੀ ਸਾਫ਼ ਸਫਾਈ ਕਰਾਂਗੇ ਆਪਣੇ ਸੈਟਅਪ ਦੀ ਅਤੇ ਟਰਾਲੀ ਦਾ ਕੰਮ ਸ਼ੁਰੂ ਕਰਾਂਗੇ ਸ਼ੁਰੂ ਮਤਲਬ ਕੰਟੀਨਿਊ ਕਰਾਂਗੇ ਜਿਹੜਾ ਰਹਿ ਗਿਆ ਉਹਦਾ ਐਂਡ ਉਹਨੂੰ ਰੰਗ ਵਗੈਰਾ ਕਰਨਾ ਉਦੋਂ ਬਾਅਦ ਟਰਾਲੀ ਆਪਣੀ ਕੰਪਲੀਟ ਹੈ ਉਸ ਤੋਂ ਬਾਅਦ ਫਿਰ ਵੇਖਾਂਗੇ ਹਜੇ ਇੱਥੇ ਤਾਂ ਕੰਮ ਹੋਰ ਹੋਊਗਾ ਅਜੇ ਠੀਕ ਹੈ ਮੇ ਬੀ 4-5 ਦਿਨ ਹੋਰ ਲੱਗਣਗੇ ਅਤੇ ਅੱਗੇ ਜੇ ਵੀਡੀਓ ਸ਼ੂਟ ਕੀਤੀਆਂ ਆਪਾਂ ਇਸੇ ਲੋਕੇਸ਼ਨ 'ਤੇ ਕਰ ਲਵਾਂਗੇ ਲੋਕੇਸ਼ਨ ਬਹੁਤ ਵਧੀਆ ਹੈ ਅਤੇ ਬਸ ਸਟੈਂਡ ਸਟੂੰਡ ਲੈ ਕੇ ਚੱਲਦੇ ਹਾਂ ਅਤੇ ਉਸ ਤੋਂ ਬਾਅਦ ਆਪਣਾ ਜਿੰਮ ਦਾ ਟਾਈਮ ਹੋ ਜੂਗਾ ਬੁਲਟ ਦੀ ਲਾਈਟ ਜਿਹੜੀ ਉਹ ਤੁਹਾਨੂੰ ਮੈਂ ਚੈੱਕ ਕਰਾ ਦਾਂਗਾ ਠੀਕ ਹੈ ਮੇ ਬੀ ਰਾਤ ਤੁਹਾਨੂੰ ਕਲਿੱਪਾਂ ਵਿਖਾ ਦਾਂਗਾ ਮੈਂ ਕਿੱਦਾਂ ਦੀ ਲੱਗਦੀ ਹੈ ਠੀਕ ਹੈ ਫਿਲਹਾਲ ਚੱਲਦੇ ਹਾਂ ਇੱਥੋਂ ਅਤੇ ਇੱਥੇ ਹੀ ਥੰਬਨੇਲ ਖਿੱਚ ਲੈਂਦੇ ਹਾਂ ਸੱਚ ਆਪਣੇ ਵਲੋਗ ਦਾ ਵੀ ਵੈਸੇ ਤਾਂ ਵੀਡੀਓਜ਼ ਦਾ ਥੰਬਨੇਲ ਖਿੱਚ ਲਿਆ ਆਪਾਂ ਅਤੇ ਵਲੋਗ ਦਾ ਥੰਬਨੇਲ ਵੀ ਹੁਣੇ ਖਿੱਚ ਲੈਂਦੇ ਹਾਂ ਅਤੇ ਉਸ ਤੋਂ ਬਾਅਦ ਸਮਾਨ ਲੈ ਕੇ ਚੱਲਦੇ ਹਾਂ ਅੰਦਰ ਅਤੇ ਫਿਰ ਮੈਂ ਚੱਲਦਾ ਜਿੰਮ ਠੀਕ ਹੈ ਜੀ ਧਰਤਾ ਜੀ ਉੱਤੇ ਵਿੱਚ ਤਾਰੋ ਖੋਲ ਕੇ ਉਹਨੂੰ ਐਂ ਨਾ ਸੁੱਟ ਫਿਰ ਟਰੈਕਟਰ ਵੇਖੇ ਰੱਖਿਆ ਇਹਨੇ ਰਿਮੋਟ ਦਾ ਬਟਨ ਬੰਦ ਕਰ ਗਾਣੇ ਬਾਅਦ ਚ ਸੁਣ ਲਈ ਉਸ ਤਾਰ ਰਿਮੋਟ ਉੱਥੇ ਛੇਤੀ ਤਰਦੇ ਤਰਦੇ ਫਿਰ ਮੈਂ ਕੈਮਰਾ ਥੱਲੇ ਲੈ ਕੇ ਜਾਊਂਗਾ ਇੱਕ ਵਾਰੀ ਕੰਪਿਊਟਰ ਕਰਾਇਆ ਅੱਡ ਅਤੇ ਟਰੈਕਟਰ ਅੱਡ ਰੱਖਦੇ ਅਤੇ ਕੰਮ ਲਗਭਗ ਹੋ ਚੁੱਕਿਆ ਬਸ ਫਿਰ ਤਾਂ ਵਾਈਟ ਸੀਮੈਂਟ ਰਹਿ ਗਿਆ ਦਰਾਰਾਂ ਦੇ ਵਿੱਚ ਜੇ ਵਾਈਟ ਸੀਮੈਂਟ ਪੈ ਜੂਗਾ ਉਦੋਂ ਬਾਅਦ ਸਵੇਰੇ ਆਪਣਾ ਸੈਟਅਪ ਰੈਡੀ ਹੋ ਜੂਗਾ ਰਾਤ ਰਾਤ ਸੁੱਕ ਜੂਗਾ ਸਾਰਾ ਅਤੇ ਸਵੇਰੇ ਫਿਰ ਆਹ ਥਾਂ ਸਾਰਾ ਸਾਫ਼ ਸਫਾਈ ਕਰਾਂਗੇ A to Z ਆਹ ਵੇਖੋ ਤੁਸੀਂ ਕੰਪਿਊਟਰ 'ਤੇ ਹਾਲ ਵੇਖੋ ਠੀਕ ਹੈ ਪ੍ਰਿੰਟਰ 'ਤੇ ਰੇਤਾ ਵੇਖੋ ਤੁਸੀਂ ਕੀ ਹਾਲ ਹੋਇਆ ਪਿਆ ਅਤੇ ਸਾਰੀ ਸਾਫ਼ ਸਫਾਈ ਸਵੇਰੇ ਵਾਲੇ ਵਲੋਗ 'ਚ ਆਪਾਂ ਕਰਾਂਗੇ ਟੋਟਲ ਠੀਕ ਹੈ ਅਤੇ ਆਹ ਡੱਬਿਆਂ ਵਾਸਤੇ ਵੀ ਉਹ ਅਲਮਾਰੀ ਜਿਹੜੀ ਥੱਲੋਂ ਖੋਲੀ ਸੀ ਉਹਦਾ ਵੀ ਹੁਣ ਸੋਚਦੇ ਹਾਂ ਕਿੱਥੇ ਫਿੱਟ ਕਰਨੀ ਹੈ ਅਤੇ ਵੇਖਾਂ ਜਾਂ ਤਾਂ ਇੱਥੇ ਵਾਪਸ ਫਿੱਟ ਕਰਦਾ ਜਾਂ ਕਿਤੇ ਹੋਰ ਫਿੱਟ ਕਰਦੇ ਹਾਂ ਟ੍ਰੇਡਰ ਟੂਡਰ ਰੱਖਦੇ ਨੇ ਬਸ ਆਪਾਂ ਵੀ ਚੱਲਦੇ ਹਾਂ ਹੁਣ ਕਿਉਂਕਿ ਅੱਧਾ ਘੰਟਾ ਰਹਿ ਗਿਆ ਆਪਾਂ ਜਿੰਮ ਲਈ ਨਿਕਲਣਾ ਫਿਲਹਾਲ ਹੁਣ ਚੱਲੀ ਆਪਾਂ ਜਿੰਮ 6 ਵੱਜ ਗਿਆ ਟਾਈਮ ਹੋ ਗਿਆ ਆਪਣਾ ਜਿੰਮ ਦਾ ਸੋਚੋ ਨਹੀਂ ਹੈ A few moments later ਲੋ ਮਿੱਤਰੋ ਫਿਲਹਾਲ ਆਪਣੀ ਟੀਮ 'ਚ ਕੋਈ ਨਹੀਂ ਆਇਆ ਅਜੇ ਜਿੰਮ 'ਚ ਮੈਂ ਇਕੱਲਾ ਹੀ ਆਇਆ ਵਾਂ ਬਸ ਆਉਣ ਦੇਣੇ 10 ਕੁ ਮਿੰਟਾਂ 'ਚ ਆ ਜਾਂਦੇ ਫਿਰ ਆਪਾਂ ਕਰਦੇ ਹਾਂ ਸਟਾਰਟ ਠੀਕ ਹੈ ਅਤੇ ਛੇਤੀ ਨਿਬੇੜ ਕੇ ਅਤੇ ਚੱਲਦੇ ਹਾਂ ਵਾਂ 2000 years later ਲੋ ਮਿੱਤਰੋ ਇੱਥੋਂ ਵੀ ਤਾਂ ਛੁੱਟੀ ਫਿਲਹਾਲ ਹੁਣ ਚੱਲੀਏ ਆਪਾਂ ਘਰੇ ਉਹ ਯਾਰ ਫਿਲਹਾਲ ਇੱਥੇ ਮੈਂ ਮੋਟਰਸਾਈਕਲ ਰਾਹ 'ਚ ਰੋਕ ਕੇ ਤੁਹਾਨੂੰ ਵੀਡੀਓ ਕਲਿੱਪ ਵਿਖਾਉਣ ਦਿਆਂ ਠੀਕ ਹੈ ਬਾਕੀ ਤਾਂ ਲਾਈਟਾਂ ਉਹ ਹੀ ਨੇ ਸਾਰੀਆਂ ਸਿਰਫ ਇੱਕ ਅੱਗੇ ਜਿਹੜੀ ਲਾਈਟ ਲੱਗੀ ਹੈ ਠੀਕ ਹੈ ਉਹਦੇ 'ਚ ਵੱਡੋ ਵੱਡ ਮੋੜ ਨੇ ਇੱਦਾਂ ਇੱਦਾਂ ਜਗਦੀ ਹੈ ਠੀਕ ਹੈ ਉਸ ਤੋਂ ਇਲਾਵਾ ਜਿਹੜੀ ਇਹਦੇ ਥੱਲੇ ਲਾਈਟ ਲਾਈ ਹੈ ਉਹਦਾ ਕੋਈ ਜ਼ਿਆਦਾ ਖਾਸ ਚਾਨਣ ਆਉਣ ਨਹੀਂ ਦਿਆ ਵੈਸੇ ਕਿਉਂਕਿ ਪਰਲੀ ਸਾਈਡ ਲੱਗੀ ਹੋਈ ਹੈ ਇਹਦਾ ਜਗਾੜ ਵੇਖਾਂਗੇ ਆਪਾਂ ਹੋਰ ਕਿਤੇ ਕਰਾਂਗੇ ਬਾਅਦ 'ਚੋਂ ਅਤੇ ਲਾਲ ਤਾਂ ਇੱਦਾਂ ਠੀਕ ਹੈ ਐਵੇਂ ਦੀ ਲੱਗਦੀ ਜੇ ਵੇਖ ਲਓ ਅਤੇ ਆਹ ਫਸਟ ਹੈ ਜਿਹੜਾ ਸੈਕਿੰਡ ਮੋਡ ਹੈ ਇਹਦਾ ਉਹਦੇ ਵਿੱਚ ਇਹ ਬਸ ਇੱਦਾਂ ਜਗਦੀ ਰਹਿੰਦੀ ਹੈ ਠੀਕ ਹੈ ਆਹ ਤਾਂ ਸਾਰੀਆਂ ਸਟੇਬਲ ਹੋ ਜਾਣੀਆਂ ਜਿਹੜੀ ਅਗਲੀ ਹੈ ਉਹਨੇ ਬਸ ਇੱਦਾਂ ਇੱਦਾਂ ਤਾਂ ਬਲਿੰਕ ਹੁੰਦੇ ਰਹਿਣਾ ਪਰਮਾਨੈਂਟ ਹੀ ਇਹਦੇ 'ਚ ਕੋਈ ਹੋਰ ਮੋਡ ਹੈ ਨਹੀਂਗਾ ਠੀਕ ਹੈ ਜੀ ਅਤੇ ਫਿਲਹਾਲ ਅਜੇ ਇੰਡੀਕੇਟਰ ਨਹੀਂ ਕੀਤੇ ਮੈਂ
ਤੇ ਇੰਡੀਕੇਟਰ ਵੀ ਬਹੁਤ ਜਲਦੀ ਕਰ ਦਾਂਗੇ ਆਪਾਂ, ਜਿੱਦਾਂ ਕਿ ਪਰਮਾਨੈਂਟ ਇੰਡੀਕੇਟਰ ਵੀ ਬਲਿੰਕ ਕਰਦੇ ਰਹਿਣਗੇ। ਠੀਕ ਹੈ ਜੀ, ਇੱਦਾਂ ਦਾ ਲੱਗਦਾ ਜੀ ਮੋਟਰਸਾਈਕਲ। ਤੇ ਫਿਲਹਾਲ ਹੁਣ ਮੈਂ ਇੱਕ ਦੋ ਫੋਟੋਆਂ ਖਿੱਚ ਲੈਣਾ, ਉਸ ਤੋਂ ਬਾਅਦ ਫਿਰ ਚੱਲਦੇ ਆਪਾਂ ਘਰੇ, ਤੇ ਘਰੇ ਚੱਲ ਕੇ ਆਪਣਾ ਵਲੌਗ ਕਰਾਂਗੇ ਐਂਡ। ਅੱਜ ਰਾਤ ਮੈਂ ਦੋ ਵੀਡੀਓਜ਼ ਐਡਿਟ ਕਰਦਾ, ਇੱਕ ਤੇ ਆ ਵਲੌਗ ਐਡਿਟ ਕਰਦਾ, ਇੱਕ ਜਿਹੜੀ ਸਵਰਾਜ ਦੀ ਵੀਡੀਓ ਉਹ ਕਰਦਾ। ਠੀਕ ਹੈ ਜੀ, ਚਲੋ ਜੀ ਮਿਲਦਾ ਮੈਂ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਫਿਲਹਾਲ ਅੱਜ ਦਾ ਵਲੌਗ ਇੱਥੋਂ ਤੱਕ ਸੀ, ਵਲੌਗ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ ਸਾਰੇ ਵੀਰਾਂ ਦਾ। ਜਿਹੜੇ ਵੀਰ ਚੈਨਲ ਦੇ ਨਵੇਂ ਨੇ ਸਬਸਕ੍ਰਾਈਬ ਕਰ ਲਿਓ। ਓਕੇ ਬਾਏ, ਟਾਟਾ।